अमेरिका की फॉरन अफेयर कमेटी ने भारत को ऐलानिया ट्रांसनैशनल रिप्रैशन करने वाला मुल्क। सिख वकील ते पंच सेवक भाई जसपाल सिंह मजपुर वालों सिख संगतां नूं जरूरी बेनती। बंदी सिंघां दी रिहाई दे मुद्दे ते एसजीपीसी दी अहम प्रेस कॉन्फ्रेंस। अमेरिका दी विदेश नीति बनाउण विच अहम रोल निभाउण वाली फॉरन अफेयर कमेटी दी ट्रांसनैशनल रिप्रैशन दे मुद्दे ते अहम बैठक हुई, जिस विच भारत नूं चीन अते रूस दे नाल ट्रांसनैशनल रिप्रैशन करन वाले मुल्कां दी कतार विच खड़ा कर दिता गया है। बैठक की शुरुआत में कमेटी के चेयरमैन और डेमोक्रेटिक सैनेटर बैन कार्डिन ने भारत वालों अमेरिका ते कैनेडा विच सिख आगुआं ते हमलों का खास जिक्र किया। उन्होंने कहा कि अमेरिका के दुश्मन ते दोस्त मुल अपने एजेंटा राही अमरीका की धरती से अपने विरोधियों का शिकार करने लिए भेज रहे हैं। Both friends and foes send their agents across borders to hunt down and harass critics, even here on U.S. soil. We've seen disturbing allegations against an Indian government official for involvement in planning to assassinate a U.S. citizen in New York who was critical of the Indian government. This follows allegations of India's involvement in the killing of a Canadian Sikh leader earlier this year. The Modi government had labeled both critics as terrorists. इसे तरह रिपब्लिकन सैनेटर जिम रिश ने अमेरिका विच अमेरिकन नागरिक सिख नूं कतल करन दी साजिश ते भारत ते लगे दोषां दा जिक्र करदिआं अपने शुरुआती भाषण विच कहा कि जिहड़ियां सरकारां अपने देश विच विरोधी आवाज़ां नूं दबाउंदियां हन ओह हुण अमेरिका विच वी बोलण दी आज़ादी ते हमला कर रहीआं हन। Transnational repression occurs when authoritarian governments go beyond their borders to harass and intimidate their citizens, those who defend human rights abroad, or anyone they consider to be a threat to their regimes. Governments who have gotten away with silencing dissident inside their own country are now trying to stifle free speech around the world, including the United States. Just last week, the Department of Justice, as the chairman referred to, unsealed an indictment alleging an Indian government official engaged in a plot to assassinate a U.S. citizen in New York City. It should surprise no one that China is leading the world in using transnational repression to quash any sign of dissent. ਹਾਲਾਂਕਿ ਇਹ ਹੀਅਰਿੰਗ ਮੁੱਖ ਤੌਰ ਤੇ ਰੂਸ ਅਤੇ ਚੀਨ ਦੀਆਂ ਕਾਰਵਾਈਆਂ ਦੇ ਸੰਬੰਧ ਵਿੱਚ ਸੀ, ਪਰ ਇਸ ਬੈਠਕ ਵਿੱਚ ਵਾਰ-ਵਾਰ ਭਾਰਤ ਦਾ ਜ਼ਿਕਰ ਹੁੰਦਾ ਰਿਹਾ। ਬੈਠਕ ਵਿੱਚ ਗਵਾਹ ਦੇ ਤੌਰ ਤੇ ਭਾਗ ਲੈ ਰਹੇ ਫਰੀਡਮ ਹਾਊਸ ਦੇ ਮੁਖੀ ਮਾਈਕਲ ਐਬਰਾਮੋਵਿਟਸ ਨੇ ਭਾਰਤ ਦਾ ਜ਼ਿਕਰ ਕਰਦਿਆਂ ਕਿਹਾ ਕਿ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਵਿੱਚ ਜਦੋਂ ਦੋਸ਼ੀ ਅਮਰੀਕਾ ਦਾ ਸਹਿਯੋਗੀ ਭਾਰਤ ਵਰਗਾ ਮੁਲਕ ਹੋਵੇ ਤਾਂ ਵੀ ਅਮਰੀਕਾ ਨੂੰ ਕਿਸੇ ਢਿੱਲ ਤੋਂ ਬਿਨਾਂ ਉੱਚ ਪੱਧਰ ਤੇ ਇਹ ਮੁੱਦਾ ਚੁੱਕਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜੇ ਇਸ ਮੁੱਦੇ ਨੂੰ ਦਬਾਇਆ ਗਿਆ ਤਾਂ ਹੋਰ ਸਰਕਾਰਾਂ ਵੀ ਅਜਿਹੀਆਂ ਕਾਰਵਾਈਆਂ ਲਈ ਉਤਸ਼ਾਹਿਤ ਹੋਣਗੀਆਂ। Finally, Congress should urge the executive branch to continue to raise transnational repression as a priority issue with our partners and allies. The United States must not hesitate to raise this issue directly at the highest levels with those countries perpetrating transnational repression, even when those perpetrators are close partners such as Saudi Arabia and India. Transnational repression is a violation of rights and sovereignty and breaks the bond of trust that must exist for deep cooperation between nations. Whether a government engages in transnational repression should be a factor, a significant factor, determining the nature of bilateral relations and the closeness of any partnership. Democrat Senator Tim Kaine ne apna sara sawal Bharat te kita. Unna Wall Street Journal de ik article de hawale naal Canada vich hoye Sikh aagu de qatl vich Bharat di shamooliyat bare dhyan dwaya te inna karwaiyan vich Bharat vallon nasha smugglera nu vartan da zikr kita. ਉਹਨਾਂ ਸਵਾਲ ਪੁੱਛੇ ਕਿ ਜਦੋਂ ਭਾਰਤ ਵਰਗਾ ਸਹਿਯੋਗੀ ਮੁਲਕ ਅਜਿਹੀਆਂ ਕਾਰਵਾਈਆਂ ਕਰੇ ਤਾਂ ਅਮਰੀਕਾ ਦਾ ਰਿਸਪੌਂਸ ਕਿਹੋ ਜਿਹਾ ਹੋਣਾ ਚਾਹੀਦਾ ਹੈ। Thank you, Mr. Chair, and that's a good segue into my line of questioning. It's one thing to deal with this behavior when it comes from a nation that we would sort of put into the adversary camp, China, Iran, others. But you, Mr. Abramowitz, mentioned in particular nations like India, with which we have a strong relationship, or Saudi Arabia, one a democracy, one a monarchy. And I want to just focus on how do we deal with this when it is a nation that we're in partnership with. And I want to use India as an example. I'd like to introduce into the record an article from the Wall Street Journal, December 2, foiled plot to kill U.S. Sikh is linked to murder of a Canadian activist. Without objection, be clear and direct. And I want to read the first two paragraphs of the letter. I think members of the panel understand this, but I just want to make sure the public does. Hours after a Sikh community leader was assassinated by two masked men in the parking lot of his temple in Canada, a senior Indian security officer sent a drug trafficker he knew a video of the blood-covered victim slumped over in his truck. An hour later, he followed that up with the New York address of another Sikh activist he wanted killed. The trafficker got right on it, according to U.S. prosecutors.
He passed on the video and other messages to a purported hitman who had already accepted a $15,000 advance payment for the contract killing on U.S. soil and suggested there could be more such work. Quote, "We have so many targets," he told the hired gun, who he didn't know was really an undercover U.S. law enforcement officer. That's the case that has been recently brought in federal court in New York, connecting to the murder of the Sikh activist in the suburb of Toronto. And it is highly, highly disturbing, to say the least. And that quote, "we have so many targets," is something we need to pay very serious attention to. It's interesting to note that the Indian government's reaction to the prosecution in the United States has been somewhat different than to the claim that their intelligence officials, at least one official, was implicated in the murder in Toronto. When the Canadian government, Prime Minister Trudeau, raised the issue and laid out the evidentiary case, the Indian government responded in a very negative way and asked Ottawa to recall about 40 Canadian diplomats that were in India. When the news of this prosecution in the United States came out, the Indian government at least suggested they were somewhat concerned and potentially chastened by this story, and their comments have been a little bit more reasonable. But we often say we're the oldest democracy in the world and India is the largest democracy in the world. This is not the behavior of a respectable democracy. And I would like you to just use this as an, use the Indian example when we're dealing with a nation that we have such strong connections to. We have military connections, economic connections, connections of family. Our Indian American diaspora community in the United States is such an important part of who we are as a country. What are the strategies you suggest that we use in dealing with nations that we traditionally count as friends? Michael Abramowitz ne kiya ki Bharat diyan inna karwaiyan bare hor jankari samne honi chahidi hai. Unna kiya ki Bharat vich loktantri kadran kimta lagatar thalle dig rahiyan han te hor mulkan vich Bharat vallon kitiyan ja rahiyan eh karwaiyan ise da hissa han. Sorry, can you do that better? Sorry about that. You know, what I can say on this, I honestly don't know more about these cases than is in the public record so far. This is all coming to light. It strikes me that one thing that's very important is to get more information about India's activities in democracies out there in the open. That strikes me as something that this body could obtain from sources within the U.S. government, I think, and to publicize as much as you can, so be transparent about what's going on. I would say the only other thing that I would add is that if you look at Freedom in the World, which is our canonical annual survey of political rights and civil liberties in the world, you see two broad trends. One is authoritarian countries kind of getting stronger, but you also see backsliding among established democracies. And clearly India is one of the cases that have been where there's been this kind of backsliding. So the kind of overseas activities that you are alluding to is also part of a democratic backsliding. ਇਸ ਹੀਅਰਿੰਗ ਵਿੱਚ ਅਮਰੀਕਾ ਦੇ ਸਿੱਖ ਆਗੂ ਵੀ ਸ਼ਾਮਲ ਹੋਏ ਸਿੱਖ ਆਗੂਆਂ ਵੱਲੋਂ ਹੀਅਰਿੰਗ ਦੌਰਾਨ ਭਾਰਤ ਦੀਆਂ ਸਿੱਖ ਵਿਰੋਧੀ ਅਤੇ ਅਮਰੀਕਾ ਵਿਰੋਧੀ ਗਤੀਵਿਧੀਆਂ ਦਾ ਮੁੱਦਾ ਚੁੱਕਣ ਲਈ ਕਮੇਟੀ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ ਅੱਜ ਅਸੀਂ ਵਾਸ਼ਿੰਗਟਨ ਡੀਸੀ ਕੈਪੀਟਲ ਹਿੱਲ ਵਿਖੇ ਡਿਕਰਸਨ ਸੈਨੇਟ ਦੇ ਬਿਲਡਿੰਗ ਦੇ ਬਾਹਰ ਖੜੇ ਹਾਂ ਜਿੱਥੇ ਸੈਨੇਟ ਦੀ ਫੋਰਨ ਰਿਲੇਸ਼ਨ ਕਮੇਟੀ ਵੱਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਡਿਸਕਸ਼ਨ ਔਰ ਹੀਅਰਿੰਗ ਸੀ ਜਿਸ ਵਿੱਚ ਤਿੰਨ ਵਿਟਨੈਸ ਸ਼ਾਮਲ ਹੋਏ ਇੱਕ ਨਿਊਯਾਰਕ ਤੋਂ ਸੀ ਇੱਕ ਵਾਸ਼ਿੰਗਟਨ ਡੀਸੀ ਤੋਂ ਅਤੇ ਇੱਕ ਇੰਗਲੈਂਡ ਤੋਂ ਅਟਾਰਨੀ ਬੀਬੀ ਜਿਨ੍ਹਾਂ ਨੇ ਇਹ ਖੁੱਲ੍ਹ ਕੇ ਦੱਸਿਆ ਕਿ ਵਰਲਡ ਦੇ ਵਿੱਚ ਕਿਸ ਨਾ ਦੂਸਰੇ ਦੇਸ਼ ਹੈ ਜੋ ਦੂਸਰਿਆਂ ਦੇਸ਼ਾਂ ਵਿੱਚ ਆ ਕੇ ਉਹਨਾਂ ਦੇ ਐਕਟੀਵਿਸਟ ਨੂੰ ਜਿਹੜੇ ਜਰਨਲਿਸਟ ਹਨ ਜਾਂ ਹੋਰ ਜੋ ਹਿਊਮਨ ਰਾਈਟਸ ਐਕਟੀਵਿਸਟ ਹਨ ਉਹਨਾਂ ਨੂੰ ਤੰਗ ਕਰਦੇ ਹਨ ਉਹਨਾਂ ਨੂੰ ਮਾਰਦੇ ਹਨ ਅਤੇ ਉਸ ਬਾਰੇ ਅੱਜ ਖੁੱਲ੍ਹ ਕੇ ਡਿਸਕਸ਼ਨ ਇੱਥੇ ਸੈਨੇਟ ਬਿਲਡਿੰਗ ਵਿੱਚ ਹੋਈ ਸੈਨੇਟ ਦੇ ਚੇਅਰਮੈਨ ਅਤੇ ਹੋਰ ਸੈਨੇਟਰਸ ਜੋ ਬੈਠੇ ਸਨ ਉਹਨਾਂ ਨੇ ਉਹਨਾਂ ਦੀ ਗੱਲਬਾਤ ਸੁਣੀ ਉਹਨਾਂ ਨਾਲ ਕੁਐਸਚਨ ਕੀਤੇ ਅਤੇ ਸਭ ਤੋਂ ਪਹਿਲਾਂ ਜੋ ਗੱਲ ਹੋਈ ਜੋ ਪਹਿਲੀ ਲਾਈਨ ਹੀ ਜੋ ਇਸ ਕਮੇਟੀ ਦੇ ਚੇਅਰਮੈਨ ਹਨ ਉਹਨਾਂ ਨੇ ਇਹ ਦੱਸੀ
कि इंडिया जो है ट्रांसनैशनल रिप्रैशन दे विच अजकल मोहरी बनया होया है। उन्होंने भाई हरजीत सिंह ने जो कैनेडा दे विच मारिया एफ बी आई ने ये प्लॉट जो है डिस्क्लोज किया है, जिस विच भाई अनु साहब नूं मारन दी योजना जो इंडिया ने बनाई हुई सी उसका खुल के जिक्र किया गया। इस तरह ही जो वर्जीनिया तो सैनेटर हैं मिस्टर केन, उन्होंने भी ये गल दोहराई कि किस तरह भाई निजर नूं कैनेडा दे विच मारिया गया ते भाई पन्नू साहब की जो शहादत करन दा जो प्लाट बनाया सी एफ बी आई ने पर्दाफाश किया है। इस बारे खुल के गल्लां होईयां। मिस्टर केन ने तो इतों तक कहा कि जिहड़ा इन्हां ने ये दस्या है कि इन्हां कोल होर भी टारगेट सन जिहड़े कि इन्हां ने सिखां दे मारने सन इत्थे वाशिंगटन दे विच। सो असीं अज इत्थे इकट्ठे होए हाँ। ये बिल आ रहा है ट्रांसनैशनल रिप्रैशन का, जिहदे विच जो बाहरले देश हन जो ह्यूमन राइट्स एक्टिविस्ट हन जो कि असीं आज़ादी घुलाटियां हन उन्हां नूं तंग करदे हन, उन्हां दे बच्चों उन्हां दे परिवारां नूं जां उन्हां नूं मारदे हन, उस बारे ये बिल आ रहा है कांग्रेस दे विच। उस बारे अज डिस्कशन हुई। सो अज असीं वाशिंगटन डीसी विखे कैपिटल हिल दे बाहर खड़े होए हाँ। अज असीं सैनेट दी बिल्डिंग विच पहुंचे सी जिथे कि सैनेट वालों ट्रांसनैशनल रिप्रैशन के उपर बड़ी पावरफुल जी कमेटी है इन्हां दी उहदी हीयरिंग हुई है। और बड़ी खुशी की गल यह कि इन्होंने जी भावें हीयरिंग जी 5-6 महीने पहला ही प्लान हुई थी, जबकि जी इंडिया वालों जी कार्रवाई सिखा के अगेंस्ट की जा रही उदो एदा जिक्र नहीं सी हो रहा। पर बड़े चंगा लग्या इस गल नूं कि सैनेटर चेयरमैन सैनेटर कार्टर ते जिहड़े रैंकिंग मैंबर रिपब्लिकन साइड उन्होंने अपने ओपनिंग रिमार्क्स में यह गल कही कि इंडिया की मोदी गवर्नमेंट वो इस इशू से काम कर रही है और सिखा हरास करने की कोशिश कर रही है। और खास तौर पर सैनेटर टिम केन और सैनेटर वैन होलन ने बड़े अच्छे सवाल पूछे और सैनेटर केन ने इस संबंध में वाशिंगटन जी वाशिंगटन पोस्ट की जी रिपोर्ट है वो पढ़ के भी सुनाई, जिस विच उन्होंने दसिया कि एक यूएस सिटीजन इत्थे टारगेट किया जा रहा है, कुछ होर टारगेट भी है ने। प्लस हरदीप सिंह निजर की जी शहीदी हुई है उसके बारे भी सैनेटर केन ने इस गल का जिक्र किया। ओवरऑल बाकी भी सैनेटर ने कनेडियन कनेडा जी हरदीप सिंह निजर की शहीदी हुई है वो प्रति भी गल की। सो एटलीस्ट जी अमेरिका की गौरमेंट है उन्होंने ये रियलाइज करना शुरू कर दिता कि हिंदुस्तान की सरकार ओवरसीज जे सिख लोग है उन्होंने टारगेट करके उन्हों की हत्या करने की कोशिश की जा रही, ताकि जी ह्यूमन राइट्स की वॉयस है जहाँ साढ़े अपने हकों की गल है उसको दबाया जा सके। बंदी सिंघां दे वकील एडवोकेट जसपाल सिंह मांझपुर ने विश्व सिख भाईचारे नूं 10 दसंबर नूं काले दिवस वजों मनाउण दा सद्दा दित्ता है। उन्हां कहा कि 10 दसंबर नूं कौमांतरी मनुखी अधिकार ऐलाननामे की 75वीं वरेगंढ है ते मैं इस मौके सिख संगतां नूं अपील करदा हाँ कि उह 10 दसंबर नूं साडा साथ देण तां जो असीं दुनिया नूं एकमुठता दा प्रगटावा करदे हां, भारत ते भारत तों बाहर सिखां दे नाल हो रहे धक्के नूं जग जाहर कर सकीए। उन्हें कहा कि 1947 1984 हुण तक भी दिल्ली दरबार वालों सिखां नाल ओही वर्तारा किया जा रहा है। उन्होंने कहा कि आओ सारे इकट्ठे होकर इस दिन काले दिवस वजों मनाईए ता जो दुनिया तक यह संदेश पहुँचाया जा सके कि सिख अपने हक लिए संघर्ष कर रहे हैं तो उन्हों की मंग नूं जान बुझ के दबाया जा रहा है। एडवोकेट जसपाल सिंह मांझपुर ने अज सवेरे एक सोशल मीडिया साइट पर पोस्ट किए एक वीडियो संदेश में कहा, कौमांतरी मनुखी अधिकार दिवस से दिल्ली दरबार की छां हेठ सिखां ते हो रहे बेचैन खुलासे और स्थाई मनुखी अधिकारां की उलंघना के विरुद्ध साडे समूहिक संकल्प नूं विश्व पद्धर ते गूंजन दिओ। यह इस दुर्व्यवहार अते वितकरे विरुद्ध एकजुट होकर हिम्मत दिखाउण दा सही समां है। कि आउंदी 10 दसंबर 2023 नूं जो कि 10 दसंबर 1947 यूनिवर्सल डेक्लेरेशन ऑफ ह्यूमन राइट्स का 75वीं वरेगंढ आ रही है ते यूनाइटेड नेशन वल्लों इस संबंध दे विच खास मोटो फ्रीडम इक्वालिटी एंड जस्टिस फॉर आल जारी किया है ते आओ दुनिया भर के वसते हुए सिख एक मुठता का प्रगटावा करते इस दिहाड़े उत्ते कालियां दस्तारा कालियां चुनिया कालियां पट्टियां पटके बन के सिख एकता सिख एक मुठता का प्रगटावा करिए। बरखिलाफ दिल्ली दरबार के जो कि 1947 तो
1984 ਤੇ 1984 ਤੋਂ ਹੁਣ ਮੌਜੂਦਾ ਸਮੇਂ ਦੇ ਵਿੱਚ ਕਦੀ ਅਸਿਮੀਲੇਸ਼ਨ ਤੇ ਕਦੀ ਐਲੀਮੀਨੇਸ਼ਨ ਦੀਆਂ ਸਾਜ਼ਿਸ਼ਾਂ ਰਚ ਕੇ ਤੇ ਸਿੱਖਾਂ ਦੇ ਖਿਲਾਫ ਇੱਕ ਨਸਲਕੁਸ਼ੀ ਦਾ ਦੌਰ ਚਲਾਇਆ ਹੋਇਆ ਹੈ ਤੇ ਯੂਨੀਵਰਸਲ ਡੈਕਲਾਰੇਸ਼ਨ ਵੱਲੋਂ ਜੋ ਹੱਕ ਦਿੱਤੇ ਹੋਏ ਨੇ ਕੌਮਾਂ ਨੂੰ ਭਾਵੇਂ ਉਹ ਸਵੈ ਨਿਰਣੇ ਦਾ ਹੱਕ ਹੋਵੇ ਭਾਵੇਂ ਪਾਣੀਆਂ ਦਾ ਹੱਕ ਹੋਵੇ ਭਾਵੇਂ ਸਾਰਿਆਂ ਕੈਦੀਆਂ ਨੂੰ ਰਿਹਾਈ ਦਾ ਹੱਕ ਹੋਵੇ ਉਹਨਾਂ ਸਾਰੇ ਹੱਕਾਂ ਤੋਂ ਸਿੱਖਾਂ ਨੂੰ ਵਿਧਵਾ ਦਿੱਲੀ ਦਰਬਾਰ ਨੇ ਕੀਤਾ ਹੋਇਆ ਹੈ ਤੇ ਉਹਨਾਂ ਦੀਆਂ ਇਹ ਸਾਜ਼ਿਸ਼ਾਂ ਦੁਨੀਆਂ ਭਰ ਦੇ ਵਿਚ ਬੇਪਰਦ ਹੋ ਰਹੀਆਂ ਨੇ ਤੇ ਆਓ ਸਿੱਖ ਇਕਮੁੱਠਤਾ ਦਾ ਪ੍ਰਗਟਾਵਾ ਕਰਦੇ ਹੋਏ 10 ਦਸੰਬਰ 2023 ਨੂੰ ਕਾਲੀਆਂ ਦਸਤਾਰਾਂ ਕਾਲੀਆਂ ਚੁੰਨੀਆਂ ਕਾਲੇ ਪਟਕੇ ਬੰਨ ਕੇ ਦੁਨੀਆਂ ਭਰ ਦੇ ਲੋਕਾਂ ਨੂੰ ਦਰਸਾਈਏ ਦਿੱਲੀ ਦਰਬਾਰ ਨੂੰ ਚੇਤਾਵਨੀ ਦੇਈਏ ਕਿ ਤੁਸੀਂ ਸਿੱਖਾਂ ਦੇ ਖਿਲਾਫ਼ ਜੋ ਨਸਲਕੁਸ਼ੀ ਆਰੰਭੀ ਹੋਈ ਆ ਉਹਦੇ ਖਿਲਾਫ਼ ਦੁਨੀਆਂ ਭਰ ਚ ਵਸਦੇ ਹੋਏ ਸਿੱਖ ਇਕਮੁੱਠ ਹੋ ਕੇ ਕਾਲੀਆਂ ਦਸਤਾਰਾਂ ਸਜਾ ਰਹੇ ਨੇ ਇਸ ਦੇ ਨਾਲ ਜਿਹੜੀਆਂ ਦੂਸਰੀਆਂ ਕੌਮਾਂ ਸਾਡੇ ਨਾਲ ਪਿਆਰ ਕਰਨ ਵਾਲੀਆਂ ਹਮਦਰਦੀ ਰੱਖਣ ਵਾਲੀਆਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ 10 ਦਸੰਬਰ ਵਾਲੇ ਦਿਨ ਕਾਲੇ ਪਟਕੇ ਜਾਂ ਆਪਣੀ ਬਾਂਹ ਦੇ ਉੱਤੇ ਕਾਲੇ ਰਿਬਨ ਮੰਨ ਕੇ ਸਿੱਖਾਂ ਦੇ ਨਾਲ ਇਕਪੁੱਠਤਾ ਦਾ ਪ੍ਰਗਟਾਵਾ ਜ਼ਰੂਰ ਕਰਨ। UN ਵੱਲੋਂ ਹੈਸ਼ਟੈਗ #HumanRights75 #ActForRightsNow ਤੇ ਸਾਡੇ ਵੱਲੋਂ ਇਹ ਬੇਨਤੀ ਹੈ ਕਿ #BlackTurbanDay ਆਪਾਂ ਟੈਗ ਕਰਕੇ ਤੇ ਆਪਣੀਆਂ ਕਾਲੀਆਂ ਦਸਤਾਰਾਂ ਚੁੰਨੀਆਂ ਦੇ ਪਟਕਿਆਂ ਵਾਲੀਆਂ ਫੋਟੋਆਂ ਦੁਨੀਆਂ ਭਰ ਦੇ ਵਿਚ ਸ਼ੇਅਰ ਕਰੀਏ ਤੇ ਨਾਲ ਇਹ ਹੈਸ਼ਟੈਗ ਲਾਈਏ। ਸੋ ਆਓ ਇੱਕ ਮੁਕਤਤਾ ਦਾ ਪ੍ਰਗਟਾਵਾ ਕਰਕੇ ਆਪਣੇ ਖਿਲਾਫ਼ ਹੋ ਰਹੀ ਨਸਲਕੁਸ਼ੀ ਨੂੰ ਰੋਕੀਏ ਉਹਦੇ ਪ੍ਰਤੀ ਰੋਸ ਪ੍ਰਗਟ ਕਰੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਕੇਂਦਰੀ ਜੇਲ੍ਹ ਪਟਿਆਲਾ ਅੰਦਰ ਸ਼ੁਰੂ ਕੀਤੀ ਗਈ ਭੁੱਖ ਹੜਤਾਲ ਵਾਪਸ ਕਰਵਾਉਣ ਦੇ ਯਤਨਾਂ ਤਹਿਤ ਇੱਕ ਉੱਚ ਪੱਧਰੀ ਵਫਦ ਦੀ ਭਾਈ ਰਾਜੋਆਣਾ ਨਾਲ ਮੁਲਾਕਾਤ ਲਈ ਜੇਲ੍ਹ ਵਿਭਾਗ ਪਾਸੋਂ ਸਮਾਂ ਮੰਗਿਆ ਹੈ। ਇਸ ਵਫਦ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼ਾਮਿਲ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਇਸ ਉੱਚ ਪੱਧਰੀ ਵਫਦ ਦੀ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਤੁਰੰਤ ਮੁਲਾਕਾਤ ਲਈ ਪੰਜਾਬ ਦੇ ਡਾਇਰੈਕਟਰ ਜਨਰਲ ਜੇਲ੍ਹਾਂ ਅਤੇ ਕੇਂਦਰੀ ਜੇਲ੍ਹ ਪਟਿਆਲਾ ਦੇ ਸੁਪਰਡੈਂਟ ਨੂੰ ਪੱਤਰ ਭੇਜੇ ਜਾ ਚੁੱਕੇ ਹਨ। ਉਨ੍ਹਾਂ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਭਾਈ ਰਾਜੋਆਣਾ ਸੰਬੰਧੀ ਭੁੱਖ ਹੜਤਾਲ ਦੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਅਗਵਾਈ ਵਿੱਚ ਵਫਦ ਨੂੰ ਮੁਲਾਕਾਤ ਲਈ ਤੁਰੰਤ ਸਮਾਂ ਦਿੱਤਾ ਜਾਵੇ। ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਰੀਆਂ ਧਿਰਾਂ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਕੱਲ੍ਹ ਆਦੇਸ਼ 5 ਸਿੰਘ ਸਾਹਿਬਾਨ ਨੇ ਭਾਈ ਰਾਜੋਆਣਾ ਸਾਹਿਬ ਨੂੰ ਕੀਤਾ ਕਿ ਆਪਣੀ ਸਿਹਤ ਨਾ ਖਰਾਬ ਕਰੋ, ਤੁਹਾਡੀ ਸਿਹਤ ਕੌਮ ਦੀ, ਇਹ ਸਰੀਰ ਜਿਹੜਾ ਤੁਹਾਡਾ ਕੌਮ ਦਾ ਸਰੀਰ ਆ, ਅਤੇ ਉਹਨਾਂ ਨੇ ਉਹ ਜਿਹੜਾ ਵਰਤਿਆ ਉਹਨੂੰ ਭੁੱਖ ਹੜਤਾਲ ਨੂੰ ਵਾਪਸ ਲੈਣ ਦਾ ਉਹਨਾਂ ਨੇ ਆਦੇਸ਼ ਦਿੱਤਾ। ਅਤੇ ਅੱਜ ਸਮੁੱਚੇ ਸਾਰੇ ਫੈਡਰੇਸ਼ਨ ਨੇ ਵੀ ਇਸੇ ਗੱਲ ਦੀ ਤਰਜਮਾਨੀ ਕੀਤੀ ਆ ਕਿ ਭਾਈ ਰਾਜੋਆਣਾ ਸਾਹਿਬ ਨੂੰ ਇਹ ਬੇਨਤੀ ਜਿਹੜੀ ਕੱਲ੍ਹ ਆਦੇਸ਼ ਦੇ ਰੂਪ ਵਿੱਚ ਹੋਈ ਆ, ਤੁਸੀਂ ਉਹਦੇ ਉੱਤੇ ਪਾਲਣਾ ਕਰੋ ਕਿਉਂਕਿ ਕੌਮ ਨੂੰ ਸਾਡੇ ਉੱਤੇ ਬਹੁਤ ਵੱਡਾ ਮਾਣ ਆ। ਇਹ ਦੋ ਗੱਲਾਂ, 20 ਦਾ ਏਜੰਡਾ ਅਤੇ ਪਲੱਸ ਭਾਈ ਰਾਜੋਆਣਾ ਸਾਹਿਬ ਦਾ ਜਿਹੜਾ ਇਹ ਸਮੁੱਚੇ ਤੌਰ ਦੇ ਉੱਤੇ ਵਰਤ ਭੁੱਖ ਹੜਤਾਲ ਨੂੰ ਵਾਪਸ ਲੈਣ ਲਈ ਇਹ ਵਿਚਾਰਾਂ ਖੁੱਲ੍ਹ ਕੇ ਹੋਈਆਂ। 20 ਤਰੀਕ ਨੂੰ ਕਿਉਂਕਿ ਅਸੀਂ ਫੈਸਲਾ ਕੀਤਾ ਕਿ ਇੱਕ ਵੱਡਾ ਰੋਸ ਮਾਰਚ ਦਿੱਲੀ ਵਿਖੇ ਕਰਾਂਗੇ, ਜਿਹੜਾ ਗੁਰਦੁਆਰਾ ਰਕਾਬਗੰਜ ਤੋਂ 12 ਵਜੇ ਸ਼ੁਰੂ ਹੋਊਗਾ, ਅਤੇ ਰਾਸ਼ਟਰਪਤੀ ਸਾਹਿਬ ਨੂੰ ਉਹ ਜਿਹੜੇ ਸਾਡੇ ਸਿਗਨੇਚਰ ਕੀਤੇ ਫਾਰਮ ਉਹਨਾਂ ਦੇ ਸਪੁਰਦ ਕਰਨ ਲਈ ਅਸੀਂ ਉੱਥੋਂ ਸਾਰੇ ਜਾਵਾਂਗੇ। ਅਤੇ ਉਹਦੇ ਲਈ ਫਿਰ ਇਹ ਵੀ ਹੋਇਆ ਸੀ ਕਿ ਵੱਖ ਵੱਖ ਸਾਰੇ ਸੈਕਟ ਜਿੰਨੇ ਵੀ ਆ ਉਹਨਾਂ ਨੂੰ ਸਮੂਹਿਕ ਤੌਰ 'ਤੇ ਇਹਨੂੰ ਇੱਕ ਕੌਮੀ ਦਰ ਦੇ ਰੂਪ ਦੇ ਵਿੱਚ ਕੌਮੀ ਮੁਹਿੰਮ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਅਗਵਾਈ ਕਰੇ। ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਨੁਮਾਇੰਦਿਆਂ ਵੱਲੋਂ SGPC ਪ੍ਰਧਾਨ ਨਾਲ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਸ੍ਰੀ ਅੰਮ੍ਰਿਤਸਰ ਵਿੱਚ ਸਥਿਤ ਸ਼੍ਰੋਮਣੀ ਕਮੇਟੀ ਦਫ਼ਤਰ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ 'ਤੇ ਹੋਈ। ਇਸ ਮੌਕੇ ਸਿੱਖ ਫੈਡਰੇਸ਼ਨ ਦੇ ਵੱਖ ਵੱਖ ਧੜਿਆਂ ਨੇ ਮੀਟਿੰਗ ਵਿੱਚ ਹਿੱਸਾ ਲਿਆ। ਦੱਸ ਦਈਏ ਕਿ ਬੰਦੀ ਸਿੰਘ ਭਾਈ ਬਲਵੰਤ ਸਿੰਘ ਰਾਜੋਆਣਾ ਭੁੱਖ ਹੜਤਾਲ 'ਤੇ ਬੈਠੇ ਹਨ। ਕੱਲ੍ਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ 4 ਹੋਰ ਤਖ਼ਤਾਂ ਦੇ ਜਥੇਦਾਰਾਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਚਰਚਾ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਭੁੱਖ ਹੜਤਾਲ ਖਤਮ ਕਰਨ ਲਈ ਕਿਹਾ ਗਿਆ ਸੀ। ਇਸ ਤਰ੍ਹਾਂ ਦਾ ਹਮਲਾ ਸੰਸਥਾਵਾਂ 'ਤੇ ਹੋ ਰਿਹਾ, ਬੰਦੀ ਸਿੰਘਾਂ ਵਾਲੇ ਮਸਲੇ 'ਤੇ ਸਰਕਾਰਾਂ ਜਿਹੜੀਆਂ ਵਾ ਉਹ ਕੁਛ ਬੋਲ ਨਹੀਂ ਰਹੀਆਂ, ਸਗੋਂ ਤਾਂ ਮਾਹੌਲ ਨੂੰ ਖਰਾਬ ਕਰ ਰਹੀਆਂ। ਕੁਛ ਸਾਡੀਆਂ ਸਿੱਖ ਸੰਸਥਾਵਾਂ ਵੀ ਇਸ ਦੇ ਵਿੱਚ ਸ਼ਾਮਿਲ ਨੇ। ਉਹਨਾਂ ਦੇ ਬਾਰੇ 'ਚ ਪ੍ਰਧਾਨ ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸਿੱਖਾਂ ਦੀ ਮਾਨ ਸੰਸਥਾ, ਉਹਨਾਂ ਦੇ ਫਰਜ਼ ਨੇ, ਡਿਊਟੀਆਂ ਨੇ, ਪਿਛਲੇ ਸਮੇਂ 'ਚ ਸੰਸਥਾਵਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਸੋ ਜਿਹੜੀਆਂ ਵੀ ਸੰਸਥਾਵਾਂ ਫੈਡਰੇਸ਼ਨ ਦੇ ਬੈਨਰ ਹੇਠ
ਜਾਂ ਕੋਈ ਸਟੱਡੀ ਸਰਕਲ ਦੇ ਬੈਨਰ ਹੇਠ ਕੋਈ ਜਿਹੜੇ ਕਾਰਜ ਕਰ ਰਹੀਆਂ ਉਹਨਾਂ ਦੇ ਨਾਲ ਅੱਜ ਇੱਥੇ ਬੈਠ ਕੇ ਕੋਈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਪੰਜਾਬ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਿੱਖ ਪੰਥ ਖਿਲਾਫ਼ ਵੱਡੀ ਸਾਜਿਸ਼ ਰਚੀ ਜਾ ਰਹੀ ਹੈ। ਇਹ ਇਸ ਲਈ ਕਹਿ ਰਹੇ ਹਾਂ ਕਿਉਂਕਿ ਅੱਜ ਪੰਜਾਬ ਦੇ ਦੋ ਪ੍ਰਮੁੱਖ ਜ਼ਿਲ੍ਹਿਆਂ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਅਤੇ ਦੋਵੇਂ ਮਾਮਲਿਆਂ ਵਿੱਚ ਆਰੋਪੀਆਂ ਨੇ ਸ਼੍ਰੀ ਦਰਬਾਰ ਸਾਹਿਬ ਵਿੱਚ ਆਪਣੇ ਕੱਪੜੇ ਲਾ ਦਿੱਤੇ। ਅਜਿਹੀ ਪਹਿਲੀ ਘਟਨਾ ਸ਼੍ਰੀ ਅੰਮ੍ਰਿਤਸਰ ਵਿਖੇ ਵਾਪਰੀ। ਅੰਮ੍ਰਿਤਸਰ ਦੇ ਮੋਹਕਮਪੁਰਾ ਪੁਲਿਸ ਨੇ ਅੱਜ ਬੇਅਦਬੀ ਦੀ ਕੋਸ਼ਿਸ਼ ਵਿੱਚ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਨੌਜਵਾਨ ਨੂੰ ਜੱਜ ਨਗਰ ਦੇ ਗੁਰਦੁਆਰਾ ਸਾਹਿਬ ਤੋਂ ਫੜਿਆ ਗਿਆ ਹੈ। ਮੁਲਜ਼ਮ ਨੇ ਆਪਣੀ ਪੈਂਟ ਲਾ ਦਿੱਤੀ ਸੀ ਅਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਦੋਂ ਹੀ ਸ਼ਰਧਾਲੂਆਂ ਨੇ ਉਸਨੂੰ ਫੜ ਲਿਆ ਅਤੇ ਮੋਹਕਮਪੁਰਾ ਪੁਲਿਸ ਦੇ ਹਵਾਲੇ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਇਲਾਕਾ ਨਿਵਾਸੀ ਗੁਰਬੀਰ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਜਿਵੇਂ ਹੀ ਉਸਨੇ ਆਪਣਾ ਸਾਈਕਲ ਕੱਢਣ ਲਈ ਗੇਟ ਖੋਲ੍ਹਿਆ ਤਾਂ ਉਸਨੂੰ ਗੁਰਦੁਆਰਾ ਸਾਹਿਬ ਦੀਆਂ ਪੌੜੀਆਂ ਦੇ ਬਾਹਰ ਕਿਸੇ ਦੀਆਂ ਚੱਪਲਾਂ ਪਈਆਂ ਨਜ਼ਰ ਆਈਆਂ। ਚੱਪਲਾਂ ਨੂੰ ਦੇਖ ਕੇ ਜਿਵੇਂ ਹੀ ਉਹ ਉੱਪਰ ਪਹੁੰਚਿਆ ਤਾਂ ਦੇਖਿਆ ਕਿ ਮੁਲਜ਼ਮ ਉੱਥੇ ਖੜ੍ਹਾ ਸੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਚਸ਼ਮਦੀਦ ਨੇ ਦੱਸਿਆ ਕਿ ਮੈਂ ਮੁਲਜ਼ਮ ਨੂੰ ਆਵਾਜ਼ ਮਾਰੀ ਤਾਂ ਉਹ ਦਰਵਾਜ਼ੇ ਦੇ ਪਿੱਛੇ ਲੁੱਕ ਗਿਆ। ਗੁਰਪ੍ਰੀਤ ਸਿੰਘ ਨੇ ਕਿਹਾ ਕਿ ਮੁਲਜ਼ਮ ਨੇ ਆਪਣੀ ਪੈਂਟ ਲਾ ਦਿੱਤੀ ਸੀ ਅਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੁਰਪ੍ਰੀਤ ਸਿੰਘ ਅਤੇ ਸੰਗਤ ਨੇ ਉਸਨੂੰ ਫੜ ਕੇ ਹੇਠਾਂ ਲਿਆਂਦਾ ਅਤੇ ਮੋਹਕਮਪੁਰਾ ਪੁਲਿਸ ਦੇ ਹਵਾਲੇ ਕਰ ਦਿੱਤਾ। ਗੁਰਪ੍ਰੀਤ ਸਿੰਘ ਮੁਤਾਬਕ ਮੁਲਜ਼ਮ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਇਸ ਲਈ ਉਸ ਖਿਲਾਫ਼ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਦਾ ਨਾਂ ਭਜਨ ਸਿੰਘ ਪੁੱਤਰ ਬਚਿੱਤਰ ਸਿੰਘ ਹੈ ਅਤੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਰਹਿੰਦਾ ਹੈ ਅਤੇ ਲੰਗਰ ਛੱਕ ਕੇ ਆਪਣਾ ਗੁਜ਼ਾਰਾ ਕਰਦਾ ਹੈ। ਉਹਨਾਂ ਕਿਹਾ ਕਿ ਉਸਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕਿਉਂ ਕੀਤੀ, ਇਸ ਸੰਬੰਧੀ ਉਸਨੇ ਕੋਈ ਜਾਣਕਾਰੀ ਨਹੀਂ ਦਿੱਤੀ। ਮੁਲਜ਼ਮ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਦੂਜਾ ਮਾਮਲਾ ਮੋਹਾਲੀ ਦੇ ਘੜੂਆਂ ਤੋਂ ਸਾਹਮਣੇ ਆਇਆ ਹੈ। ਘੜੂਆਂ ਦੇ ਪਿੰਡ ਸੀਲ ਦੇ ਗੁਰੂ ਘਰ ਵਿੱਚ ਅੱਜ ਸਵੇਰੇ ਕਰੀਬ 5 ਵਜੇ ਇੱਕ ਨੌਜਵਾਨ ਗੁਰੂ ਘਰ ਵਿੱਚ ਦਾਖਲ ਹੋ ਗਿਆ। ਇਸ ਨੌਜਵਾਨ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆਂ 'ਤੇ ਬੈਠੇ ਪਾਠੀ ਸਿੰਘ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਉਸਨੇ ਪਹਿਲਾਂ ਪਾਠੀ ਸਿੰਘ ਨੂੰ ਤਾਬਿਆਂ ਤੋਂ ਘਸੀਟ ਕੇ ਹੇਠਾਂ ਲਾ ਦਿੱਤਾ ਅਤੇ ਜਦੋਂ ਪਾਠੀ ਸਿੰਘ ਨੇ ਉਸਨੂੰ ਫੜ ਕੇ ਸਵੈ ਰੱਖਿਆ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਤਾਬਿਆਂ ਕੋਲ ਆਪਣੇ ਸਾਰੇ ਕੱਪੜੇ ਲਾ ਦਿੱਤੇ। ਮਿਲੀ ਜਾਣਕਾਰੀ ਮੁਤਾਬਕ ਇਹ ਨੌਜਵਾਨ ਪਿੰਡ ਦਾ ਹੀ ਵਸਨੀਕ ਦੱਸਿਆ ਜਾ ਰਿਹਾ ਹੈ ਜੋ ਕਿ ਨੇੜਲੇ ਪੈਟਰੋਲ ਪੰਪ ਉੱਤੇ ਕੰਮ ਕਰਦਾ ਹੈ। ਮਾਮਲੇ ਦੀ ਪੁਲਿਸ ਜਾਂਚ ਕਰ ਰਹੇ ਇੱਕ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਵੱਲੋਂ ਇਹ ਕਦਮ ਕਿਉਂ ਚੁੱਕਿਆ ਗਿਆ, ਇਸ ਗੱਲ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਆ ਕੇ ਨਾਲ ਤਾਂ ਗ੍ਰੰਥੀ ਸਿੰਘ ਨੂੰ ਘੜੀ ਸਦਾਵਾਦ ਗੁਰੂ ਸਾਹਿਬ ਦੇ ਉਹ ਚਰਨਾਂ ਦੇ ਬੈਠ ਕੇ ਨਿਤਨੇਮ ਕਰ ਰਿਹਾ ਸੀਗਾ ਅਤੇ ਫਿਰ ਧੱਕਾ ਮੁੱਕੀ ਵੀ ਹੁੰਦੀ ਆ। ਫਿਰ ਉਸ ਤੋਂ ਬਾਅਦ ਜਿਹੜਾ ਉਹਦਾ ਵੱਡਾ ਅਪਰਾਧ ਆ ਵੀ ਸਾਰੇ ਕੱਪੜੇ ਉਤਾਰ ਕੇ ਅਲਫ ਨੰਗਾ ਹੋ ਜਾਣਾ, ਇਹ ਬਹੁਤ ਵੱਡੀ ਬੇਅਦਬੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਅਤੇ ਇਹ ਕੋਈ ਪਾਗਲ ਵਿਅਕਤੀ ਨਹੀਂ ਹੈ। ਉਹ ਜਾਣ ਬੁੱਝ ਕੇ ਉਹਨੇ ਸਾਰੇ ਕੰਮ ਕੀਤਾ ਵਾ, ਕਿਸੇ ਦੀ ਸਹਿ 'ਤੇ ਕੋਈ ਵੀ ਹੋਵੇ, ਜੇ ਪਾਗਲ ਹੋਵੇ ਫਿਰ ਉਹ ਆਪਦੀ ਮਾਂ ਦੇ ਸਾਹਮਣੇ ਨੰਗਨ ਕਿਉਂ ਨਹੀਂ ਹੋਇਆ, ਫਿਰ ਉਹ ਆਪਦੇ ਪਰਿਵਾਰ ਦੇ ਸਾਹਮਣੇ ਨੰਗਨ ਕਿਉਂ ਨਹੀਂ ਹੋਇਆ, ਫਿਰ ਉਹ ਵਿਅਕਤੀ ਪਿੰਡ ਦੇ ਵਿੱਚ ਨੰਗਨ ਹੋ ਕੇ ਕਿਉਂ ਨਹੀਂ ਘੁੰਮਿਆ ਅੱਜ ਤੱਕ। ਇਹ ਕੋਈ ਜਾਣ ਬੁੱਝ ਕੇ ਸਾਰਾ ਸ਼ਰਾਰਤਬਾਜ਼ੀ ਚੱਲ ਰਹੀ ਆ। ਦੇਖੋ ਕੱਲ੍ਹ ਦੀਆਂ ਦੋ ਘਟਨਾਵਾਂ ਨੇ, ਇੱਕ ਇੱਧਰ ਖੰਨੇ ਵੱਲ ਕਲੌਦੀ ਦੇ ਵਿੱਚ ਇੱਕ ਜਿਹੜਾ ਸ਼ਖਸ ਗਿਆ ਜਿਹਨੂੰ ਸਾਬਕਾ ਫੌਜੀ ਦੱਸਦੇ ਨੇ, ਇਹਨਾਂ ਨੇ ਕਲੌਦੀ ਗੁਰਦੁਆਰਾ ਸਾਹਿਬ ਦੇ ਜੰਦੇ ਭੰਨਣ ਦੀ ਕੋਸ਼ਿਸ਼ ਕੀਤੀ, ਫਿਰ ਜਿਹੜੇ ਉੱਥੇ ਸੇਵਾਦਾਰ ਸੀ ਜਦੋਂ ਉਹਨਾਂ ਨੇ ਰੌਲਾ ਪਾਇਆ ਫਿਰ ਉੱਥੋਂ ਗੱਡੀ ਲੈ ਕੇ ਫਰਾਰ ਉੱਥ ਭੱਜ ਗਿਆ। ਫਿਰ ਅਗਲੇ ਪਿੰਡ ਜਾ ਕੇ ਉਹਨੇ ਇਹੀ ਕੰਮ ਕੀਤਾ, ਫਿਰ ਕਲੌਦੀ ਪਿੰਡ ਦੀ ਜਿਹੜੀ ਸੰਗਤ ਸੀਗੀ ਉਹ ਮਗਰ ਆਏ ਉਹਦੇ, ਉਹ ਅਗਲੇ ਪਿੰਡ ਦੇ ਵਿੱਚ ਆ ਕੇ ਫੜ ਲਿਆ। ਦੇਖੋ ਇੱਕ ਜਦੋਂ ਬੇਅਦਬੀਆਂ ਦਾ ਦੌਰੇ ਨੇੜੇ ਜ਼ਿਆਦਾਤਰ ਜਿਵੇਂ ਇਲੈਕਸ਼ਨ ਆ ਰਹੀ ਹੁਣ 24 ਦੇ ਵਿੱਚ ਇਲੈਕਸ਼ਨ ਆ, ਪੰਜਾਬ ਦੀਆਂ ਜਿਹੜੀਆਂ ਸਾਡੇ ਹੋਰ ਬਹੁਤ ਸਾਰੀਆਂ ਮੰਗਾਂ ਲਟਕੀਆਂ ਹੋਈਆਂ ਨੇ, ਸਾਡੇ ਬਹੁਤ ਵੱਡੇ ਮੁੱਦੇ ਨੇ, ਜਿਸ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਲ ਰਿਹਾ ਉਹ ਵੀ ਵੱਡੇ ਪੱਧਰ 'ਤੇ ਚੱਲ ਰਿਹਾ, ਅਤੇ ਦੂਸਰਾ ਨੰਬਰ ਗੁਰੂ ਸਾਹਿਬ ਦੀਆਂ ਬੇਅਦਬੀਆਂ ਜਿਹੜੇ ਇਹ ਨਿੱਤ ਹੋਣੀਆਂ, ਇੱਕ ਜਿਹੜੀ ਸੰਗਤ ਦੇ ਹਰੇਕ ਜਿਹੜਾ ਗੁਰੂ ਨੂੰ ਮੰਨਦਾ ਉਹਦੇ ਮਨ ਦੇ ਵਿੱਚੋਂ ਭੈ ਖਤਮ ਕਰਨਾ, ਸਤਿਗੁਰਾਂ ਦਾ ਆਦਬ ਸਤਿਕਾਰ ਖਤਮ ਕਰਨ ਵਾਸਤੇ ਜਿਹੜੀਆਂ ਇਹ ਬੇਅਦਬੀਆਂ ਦਾ ਦੌਰ ਚਲਾਇਆ ਜਾ ਰਿਹਾ ਹੈਗਾ, ਅਸੀਂ ਸਖ਼ਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਇਸਦੀ, ਅਤੇ ਅਸੀਂ ਨਾਲ ਹੀ ਸੰਗਤਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਵੀ ਅਸੀਂ ਨੇ ਬਾਬਾ ਕੁਲਵਿੰਦਰ ਸਿੰਘ ਸਾਹਿਬ, ਬਾਬਾ ਕੁਲਵਿੰਦਰ ਸਿੰਘ ਜੀ ਨਾਲ ਨੇ ਸਾਡੇ ਚਮਕੌਰ ਸਾਹਿਬ ਵਾਲੇ, ਇਹ ਵੀ ਆਪ ਜੀ ਨੂੰ ਦੱਸਣਗੇ। ਅਸੀਂ 7 ਨਵੰਬਰ ਤੋਂ ਇੱਕ ਜਥੇ ਤੋਰੇ ਹੋਏ ਨੇ ਪਿੰਡਾਂ ਦੇ ਵਿੱਚ, ਉਹ ਜਾਂਦੇ ਨੇ ਅਤੇ ਜਿੱਥੇ ਗੁਰੂ ਸਾਹਿਬ ਦੀ ਅਸੀਂ ਕਹਿੰਦੇ ਪਹਿਰੇਦਾਰੀ ਕਰੋ। ਦੇਖੋ ਗੁਰੂ ਸਾਹਿਬ ਨੂੰ ਅਸੀਂ ਹਰ ਰੋਜ਼ ਨਮਸਕਾਰ ਕਰਨ ਵਾਸਤੇ, ਸਤਿਗੁਰਾਂ ਤੋਂ ਕੁਛ ਲੈਣ ਵਾਸਤੇ ਸਤਿਗੁਰਾਂ ਚਰਨਾਂ ਦੇ ਵਿੱਚ ਜਾਂਦੇ ਹਾਂ, ਸਾਰਾ ਕੁਛ ਉਹਨਾਂ ਦਿੱਤਾ ਹੀ ਹੋਇਆ, ਅਸੀਂ ਜੋ ਵੀ ਬਦੌਲਤਾਂ ਉਹਨਾਂ ਦੀ ਹੀ ਬਦੌਲਤਾਂ, ਅਸੀਂ ਚਰਨਾਂ ਦੇ ਵਿੱਚ ਜਾ ਕੇ ਅਸੀਂ ਉੱਥੇ ਦੁੱਧ ਵੀ ਮੰਗਦੇ ਹਾਂ, ਪੁੱਤ ਵੀ ਮੰਗਦੇ ਹਾਂ, ਅਸੀਂ ਸਭ ਦੀ ਸੁੱਖ ਮੰਗਦੇ ਹਾਂ, ਅਸੀਂ ਸਭ ਕੁਛ ਮੰਗਦੇ ਹਾਂ ਸਤਿਗੁਰਾਂ ਤੋਂ, ਅਤੇ ਫਿਰ ਉਹਦੀ ਸਤਿਗੁਰਾਂ ਦੀ ਕੋਈ ਬੇਅਦਬੀ ਕਰ ਜਾਵੇ ਅਤੇ ਫਿਰ ਇਹ ਕਿੱਡੀ ਉਹ ਵੀ ਸਾਡੀ ਪੰਜਾਬ ਦੀ ਧਰਤੀ 'ਤੇ ਪੰਜਾਬ ਦੇ ਵਿੱਚ ਇਹ ਕਿਉਂ ਹੋ ਰਿਹਾ, ਕਿਉਂ ਸਾਨੂੰ ਇਹ ਕਰਵਾਇਆ ਜਾ ਰਿਹਾ। ਇਹ ਤਾਂ ਹੁਣ ਏਜੰਸੀਆਂ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗਿਆ, ਜੋ ਵੀ ਬੇਅਦਬੀ ਕਰਦਾ ਫਿਰ ਉਹਨੂੰ ਪਿੰਡ ਵੱਲੋਂ ਜਾਂ ਲੋਕਾਂ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ
ਖਾਲਸਾ ਸਾਜਣਾ ਦਿਵਸ ਵਿਸਾਖੀ ਮੌਕੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜੇ ਜਾਣ ਵਾਲੇ ਜਥੇ ਲਈ ਪ੍ਰਕਿਰਿਆ ਆਰੰਭ ਕਰਦਿਆਂ 30 ਦਸੰਬਰ 2023 ਤੱਕ ਸ਼ਰਧਾਲੂਆਂ ਪਾਸੋਂ ਪਾਸਪੋਰਟ ਮੰਗੇ ਗਏ ਹਨ। ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਵਿਖੇ ਖਾਲਸਾ ਸਾਜਣਾ ਦਿਵਸ ਮਨਾਇਆ ਜਾਣਾ ਹੈ। ਇਸ ਲਈ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਵੱਲੋਂ ਸ਼ਰਧਾਲੂਆਂ ਦਾ ਜਥਾ ਭੇਜਿਆ ਜਾਵੇਗਾ। ਸ਼੍ਰੋਮਣੀ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਪ੍ਰੈਲ 2024 ਵਿੱਚ ਖਾਲਸਾ ਸਾਜਣਾ ਦਿਵਸ ਮੌਕੇ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਭੇਜਿਆ ਜਾਵੇਗਾ, ਜੋ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਵਿਖੇ ਮੁੱਖ ਸਮਾਗਮ ਵਿੱਚ ਸ਼ਮੂਲੀਅਤ ਤੋਂ ਇਲਾਵਾ ਉੱਥੇ ਸਥਿਤ ਹੋਰਨਾਂ ਗੁਰਧਾਮਾਂ ਦੇ ਵੀ ਦਰਸ਼ਨ ਕਰੇਗਾ। ਉਹਨਾਂ ਕਿਹਾ ਕਿ ਇਸ ਜਥੇ ਵਿੱਚ ਜਾਣ ਦੇ ਚਾਹਵਾਨ ਸ਼ਰਧਾਲੂ ਆਪਣੇ ਪਾਸਪੋਰਟ 30 ਦਸੰਬਰ 2023 ਤੱਕ ਸ਼੍ਰੋਮਣੀ ਕਮੇਟੀ ਦਫ਼ਤਰ ਵਿੱਚ ਯਾਤਰਾ ਵਿਭਾਗ ਵਿਖੇ ਜਮ੍ਹਾਂ ਕਰਵਾ ਸਕਦੇ ਹਨ। ਉਹਨਾਂ ਦੱਸਿਆ ਕਿ ਸ਼ਰਧਾਲੂਆਂ ਲਈ ਆਪੋ ਆਪਣੇ ਹਲਕੇ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਪਾਸੋਂ ਸਿਫਾਰਸ਼ ਕਰਵਾਉਣੀ ਜ਼ਰੂਰੀ ਹੈ ਅਤੇ ਇਸ ਦੇ ਨਾਲ ਹੀ ਆਪਣੀ ਪਛਾਣ ਦੇ ਸਬੂਤ ਵਜੋਂ ਆਧਾਰ ਕਾਰਡ ਜਾਂ ਵੋਟਰ ਕਾਰਡ ਦੀ ਫੋਟੋਕਾਪੀ ਵੀ ਦਿੱਤੀ ਜਾਵੇ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਦਿੱਤੇ ਸਮੇਂ ਤੋਂ ਪਹਿਲਾਂ ਆਪਣੇ ਪਾਸਪੋਰਟ ਜਮ੍ਹਾਂ ਕਰਵਾਉਣ ਤਾਂ ਜੋ ਵੀਜ਼ਾ ਪ੍ਰਕਿਰਿਆ ਦੀ ਕਾਰਵਾਈ ਸਮੇਂ ਸਿਰ ਕੀਤੀ ਜਾ ਸਕੇ। ਗ੍ਰਹਿ ਮੰਤਰਾਲੇ ਨੇ ਪੰਜਾਬ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੁਰੱਖਿਆ ਵਿੱਚ ਕਮੀ ਨੂੰ ਲੈ ਕੇ ਮੁੜ ਸੂਬਾ ਸਰਕਾਰ ਨੂੰ ਪੱਤਰ ਭੇਜਿਆ ਹੈ। 9 ਮਹੀਨਿਆਂ ਵਿੱਚ ਇਹ ਦੂਜੀ ਵਾਰ ਹੈ ਜਦੋਂ ਗ੍ਰਹਿ ਵਿਭਾਗ ਨੇ ਪੰਜਾਬ ਸਰਕਾਰ ਨੂੰ ਪੱਤਰ ਭੇਜ ਕੇ ਜ਼ਿੰਮੇਵਾਰ ਸੀਨੀਅਰ ਪੁਲਿਸ ਅਧਿਕਾਰੀਆਂ ਖਿਲਾਫ਼ ਕਾਰਵਾਈ ਕਰਨ ਵਿੱਚ ਢਿੱਲਮੱਠ ਅਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਗ੍ਰਹਿ ਵਿਭਾਗ ਨੇ ਸੁਰੱਖਿਆ ਵਿੱਚ ਕੁਤਾਹੀ ਦੇ ਮਾਮਲੇ ਵਿੱਚ ਸੀਨੀਅਰ ਅਧਿਕਾਰੀਆਂ ਖਿਲਾਫ਼ ਜਲਦ ਕਾਰਵਾਈ ਕਰਨ ਲਈ ਕਿਹਾ ਹੈ। ਵਿਭਾਗ ਨੇ ਕਿਹਾ ਕਿ ਜ਼ਿੰਮੇਵਾਰ ਅਧਿਕਾਰੀਆਂ 'ਤੇ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਗ੍ਰਹਿ ਵਿਭਾਗ ਕਾਰਵਾਈ ਕਰੇਗਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਮਾਰਚ 2023 ਵਿੱਚ ਕੇਂਦਰੀ ਗ੍ਰਹਿ ਸਕੱਤਰ ਅਜੇ ਭੱਲਾ ਨੇ ਸੀਨੀਅਰ ਅਧਿਕਾਰੀਆਂ ਖਿਲਾਫ਼ ਕਾਰਵਾਈ ਵਿੱਚ ਦੇਰੀ 'ਤੇ ਸਵਾਲ ਖੜ੍ਹੇ ਕੀਤੇ ਸਨ। ਇਸ ਤੋਂ ਬਾਅਦ ਸਰਕਾਰ ਨੇ ਕਾਰਵਾਈ ਦੀ ਰਿਪੋਰਟ, ਨੋਟਿਸ ਅਤੇ ਚਾਰਜਸ਼ੀਟ ਜਾਰੀ ਕੀਤੀ, ਜਿਸ ਤੋਂ ਬਾਅਦ ਜਦੋਂ 8 ਮਹੀਨੇ ਬੀਤ ਜਾਣ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ ਤਾਂ ਗ੍ਰਹਿ ਮੰਤਰਾਲੇ ਨੇ ਸੂਬਾ ਸਰਕਾਰ ਨੂੰ ਪੱਤਰ ਜਾਰੀ ਕਰ ਦਿੱਤਾ ਹੈ ਅਤੇ ਹੁਣ ਵੀ ਜਲਦ ਤੋਂ ਜਲਦ ਕਾਰਵਾਈ ਕਰਨ ਲਈ ਕਿਹਾ ਹੈ। 5 ਤਖ਼ਤਾਂ ਦੇ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਇੱਕ ਵਿਸ਼ੇਸ਼ ਇਕੱਤਰਤਾ ਦੌਰਾਨ ਮਾਮਲਾ ਵਿਚਾਰਨ ਉਪਰੰਤ ਲਏ ਗਏ ਫੈਸਲੇ ਸੰਬੰਧੀ ਦਿੱਲੀ ਕਮੇਟੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਹਨ। ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਇਸ ਨੂੰ ਪੂਰੀ ਜ਼ਿੰਮੇਵਾਰੀ ਨਾਲ ਨਿਭਾਉਣ ਦੀ ਗੱਲ ਵੀ ਆਖੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਨੇ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਸ 5 ਮੈਂਬਰੀ ਵਫਦ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਵਲਟੋਹਾ ਦਾ ਨਾਂ ਹਟਾਇਆ ਜਾਵੇ। ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਔਰ ਬਾਕੀ ਸਿੰਘ ਸਾਹਿਬਾਨ ਨੇ ਜਿਸ ਤਰੀਕੇ ਦੇ ਨਾਲ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਅਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਜਿਹੜੀ ਆ ਉਹਨੂੰ ਅੱਗੇ ਵਧਾਉਂਦੇ ਹੋਏ ਜਿੱਥੇ ਦਿਆਸ ਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਡਿਊਟੀ ਲਾਈ ਗਈ ਆ ਔਰ 4 ਮੈਂਬਰ ਹੋਰ ਉਹਦੇ ਵਿੱਚ ਪਾਏ ਗਏ ਨੇ। ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਸਾਡੀ ਡਿਊਟੀ ਲਾਈ ਹੈ ਅਸੀਂ ਆਪਣੀ ਪੂਰੀ ਇਮਾਨਦਾਰੀ ਆਪਣੀ ਪੂਰੀ ਤਨਦੇਹੀ ਦੇ ਨਾਲ ਇਹਨੂੰ ਨਿਭਾਵਾਂਗੇ। ਮਗਰ ਆਪ ਜੀ ਦੇ ਚਰਨਾਂ 'ਚ ਇੱਕ ਸਿੰਘ ਸਾਹਿਬ ਜੀ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਬਹੁਤ ਲੰਬੇ ਸਮੇਂ ਤੋਂ ਰਾਜਨੀਤਿਕ ਲੋਕਾਂ ਦੇ ਹੱਥ 'ਚ ਆ ਕੇ ਇਹ ਤਾਰ ਪੀਟੋ ਹੁੰਦੀ ਆਈ ਹੈ ਔਰ ਅੱਜ ਵੀ ਤੁਸੀਂ ਇਹ 5 ਮੈਂਬਰੀ ਕਮੇਟੀ ਦੇ ਨਾਲ ਜਿਸ ਤਰੀਕੇ ਦੇ ਨਾਲ ਸਰਦਾਰ ਵਿਰਸਾ ਸਿੰਘ ਵਲਟੋਏ ਦਾ ਨਾਮ ਪਾਇਆ ਇਹ ਇੱਕ ਰਾਜਨੀਤਿਕ ਪਾਰਟੀ ਦੇ ਬੁਲਾਰੇ ਹੋਣ ਦੇ ਨਾਂ ਕਾਰਨ ਇਹ ਇੱਕ ਸ਼ੰਕਾ ਦੇ ਵਿੱਚ ਕਮੇਟੀ ਪੈ ਜਾਂਦੀ ਹੈ। ਸੋ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਇਹ ਕ੍ਰੈਡਿਟ ਡਿਸਕ੍ਰੈਡਿਟ ਦੀ ਲੜਾਈਆਂ ਤੋਂ ਪਰੇ ਹਟ ਕੇ ਸਾਨੂੰ ਸਾਰਿਆਂ ਨੂੰ ਇਹਦੀ ਲੜਾਈ ਨੂੰ ਲੜਨਾ ਚਾਹੀਦਾ ਔਰ ਆਪ ਜੀ ਨੇ ਜਿਹੜੀ ਜ਼ਿੰਮੇਵਾਰੀ ਸਾਡੀ ਲਾਈ ਹੈ ਅਸੀਂ ਉਹਨੂੰ ਪੂਰੀ ਇਮਾਨਦਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਮਗਰ ਆਪ ਜੀ ਦੇ ਚਰਨਾਂ 'ਚ ਇੱਕ ਵਾਰ ਫਿਰ ਬੇਨਤੀ ਕਰਾਂਗਾ ਕਿ ਤੁਸੀਂ ਇਹਨਾਂ ਦੇ ਬਾਰੇ ਜ਼ਰੂਰ ਵਿਚਾਰ ਕਰੋ ਤਾਂ ਕਿ ਅਸੀਂ ਆਪਣੇ ਉਹਨਾਂ ਵੀਰਾਂ ਦੀ ਲੜਾਈ ਨੂੰ ਸਿਰੇ 'ਤੇ ਲੜ ਸਕੀਏ ਔਰ ਕੌਮ ਨੂੰ ਇਨਸਾਫ਼ ਦਵਾ ਸਕੀਏ।